जी आया नू प्यारे विद्यार्थियों, 8वीं जमात की गणित की किताब का पाठ पहला परिमेय संख्यावां अभ्यास नंबर 1.2 ते इस अभ्यास दे पहले दो सवाल इस वीडियो च असी करांगे। तुसी वीडियो नू बड़े ध्यान दे नाल देखो, सुनो ते समझो। हल नाल दे नाल अपनी नोटबुक च उतार लो, पर मगरों दी सवालां नू अपने आप करन दा अभ्यास भी जरूर करो। सवाल शुरू करिए। सो सवाल है बच्चों, हेठ लिखिया नू हल करो। बच्चों 12 भाग ने ते बड़े ही सौखे ने, ते तुसी देखोगे कि परिमेय संख्यावां नू गुणा करना परिमेय संख्यावां नू जोड़न अते घटाउन नालों कितें ज़्यादा सौखा है। जोड़न विच ते घटाउन विच एलसीएम लेना पैंदा है ते हर नू एडजस्ट करना पैंदा है, पर एदे विच एहो जी कोई गल नहीं। अंश नू अंश नाल गुणा कर देना है ते हर नू हर दे नाल गुणा करना है, ते बस इन्ना ही है। आओ देखिए। सो देखो बच्चों, 7/11 गुणा 5/4 का मतलब है 7/5/11 गुणा 4। 7/5 11 गुणा 7 × 35 11 × 44 35/44 आंसर आ गया। ठीक है, फिर दा यह दो जी संख्याओं ने यदा मतलब हो गया 5 × 3 7 × 4 7 × 28 5 × 15। जे घटा का निशान एक बार आता है तो घटा का निशान कायम रहेगा, जे घटा का निशान दो बार ही आता है तो गुणा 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 बल्कि घटा गुणा घटा जमा हो जाएगी। मोटे तौर पर जो असूल है बच्चों, जे तो घटा का चिन्ह जड़ा है वो टांक संख्या बार ही आता है, एक बार, 3 बार, 5 बार, फिर गुणा दे विच घटा का निशान कायम रहता होता है। पर जे घटा का निशान जिस संख्या बारी आवे, 2 बार आवे, 4 बार आवे, जोड़े बनते हो, फिर घटा गुणा घटा जी है वो जमा बन जाती है। सो इतने टांक एक बार ही आया, सो जो घटा का निशान कायम रहेगा 5 × 15 7 × 28। ठीक है, अगला देखिए, 2 × 5 ते 9 × 11 11 × 9 = 99 5 × 2 = 10। घटा दे निशान एक बारी आया सो कायम रहेगा घटा 10/99। फिर यह वाला आ गया बच्चों, यह दोनों गुणा करके घटा 3 × 4 5 × 7 5 × 7 = 35 3 × 4 = 12 ते घटा दे निशान एक बारी है घटा 12/35। हुण यह दो है बच्चों, इस ऋणात्मक चिन्ह 2 बार ने, घटा दे निशान 2 बार ने, तुसी देखोगे घटा गुणा घटा जड़ा है वो जमा बन जाएगा ते इत्थे कोई घटा दा निशान नहीं, स्वयं बन जाएगा बच्चों। हूँ जिदा एवे घटा 8 × 8 = 14 / 7 × 5 इन्हों विच अंश ते हर विचों कोई भी संख्या कटती नहीं सी। हूँ इतने अंश विच 14 है, हर विच 7 है ते 14 बच्चों 7 नूं कटदा है, सो 7 × 1 = 7 ते 7 × 2 = 14 इतने घटा 2 हो जाएगा, 8 × 2 = 16 घटा गुणा घटा जमा हो गया ते 5 × 5 = 16/5 साडा जवाब आ गया। हुण देखिए एवला जो संख्या है इन इदा करांगे, घटा 5 × 36 ते 9 × 25। अंश दा घटा दा निशान ते हर दा घटा दा निशान आपस विच कट जांदे ने। जे अंश विच भी घटा होवे हर विच भी घटा होवे ते दोनों एक दूजे नूं कट दिंदे ने, सो इह कट्टे गए। अगली गल, 5 × 5 5 × 5 = 25, सो इत्थे 1 ते इत्थे 5, फिर इह 9 हैगा 9 × 9 ते 9 × 36 इत्थे 4 ते इत्थे 1। ठीक है, सो 4 × 4 5 × 5 4/5 जवाब आ गया। अगला वाला सवाल है, घटा 8 × 8 = 15 25 × 16। हुण बच्चों 8 × 1 = 8 8 × 2 = 16, सो इत्थे घटा 1 ते इत्थे 2, फिर 25 हैगा 15 हैगा 5 नाल कटदा है, सो 5 × 5 = 25 इत्थे 5 ते 5 × 3 = 15 इत्थे 3, सो घटा गुणा घटा जमा हो गई ते 3 × 3 इत्थे 3 आ गया 5 × 2 = 10 सो 3/10 जवाब आ गया। ठीक है, अगला चलिए, घटा 6 × 44 11 × 30 6 5 3 नूं कटदा है, सो 6 × 6 6 × 5 = 30 घटा 1 ते इत्थे 5 आ गया, 11 × 11 ते 11 × 44 इत्थे 1 आ गया, इत्थे घटा 4 आ गया, घटा गुणा घटा जमा हो गया ते 4 × 4 इत्थे 4 आ गया, 5 × 5 इत्थे 5 आ गया, 4/5 साडा उत्तर आ गया। अगला आ गया, 5 × 51 17 × 30 5 × 5 5 × 6 = 30 इत्थे 1 ते इत्थे 6, 17 × 17 17 × 3 = 51 इत्थे 1 ते इत्थे घटा 3, घटा का निशान एक बारी आया सो घटा का निशान कायम रहेगा, सो यह आ गया घटा 3/6 3 × 3 3 × 2 = 6 सो घटा 1/2 साडा उत्तर आ गया। अगला आ गया बच्चों, घटा 7 × 15 ते 18 × 7 घटा 7 घटा 7 कट गया, 15 3 ना भाग हों, 18 भी 3 ना भाग हों, सो 3 × 5 = 15 3 × 6 = 18 5/6 सो 5/6 साडा उत्तर आ गया। अगला देखिए बच्चों, हुण 3 संख्यावां ने, घटा 16/5 20/9 घटा 3/4, सो इन्हां नूं इदां लिख लिया, अंशां नूं वखरा,
ਹਰਾ ਨੂੰ ਵੱਖਰਾ ਇਹਦਾ ਕਰਕੇ ਘਟਾ 16 ਗੁਣਾ 20 ਗੁਣਾ ਘਟਾ 3। ਪਹਿਲੀ ਗੱਲ ਤੇ ਬੱਚਿਓ ਦੇਖੋ ਇਹ ਜਿਹੜਾ 16 4 ਨਾਲ ਕੱਟਦਾ ਸੋ ਇੱਥੇ 1 ਆ ਗਿਆ ਤੇ ਇੱਥੇ ਘਟਾ 4 ਆ ਗਿਆ। ਇਹ ਜਿਹੜਾ 5 ਹੈਗਾ ਇਹ 20 ਨਾਲ ਕੱਟਦਾ 20 5 ਨਾਲ ਕੱਟਦਾ ਸੋ 5 ਏਕਮ 5 5 ਚੌਕ 20 ਸੋ 4 ਇੱਥੇ ਆ ਗਿਆ ਇੱਥੇ 1 ਆ ਗਿਆ। ਇਹ 3 ਜਿਹੜਾ ਇਹ 9 ਨਾਲ ਕੱਟਦਾ ਮਤਲਬ 9 3 ਨਾਲ ਕੱਟਦਾ 3 ਏਕਮ 3 ਤੇ 3 3 9 ਇੱਥੇ 3 ਆ ਗਿਆ ਤੇ ਇੱਥੇ ਘਟਾ 1 ਆ ਗਿਆ। ਹੁਣ ਬੱਚਿਓ ਘਟਾ ਗੁਣਾ ਘਟਾ ਜਮ੍ਹਾਂ ਹੋ ਗਈ ਅਤੇ ਇੱਥੇ ਇੱਕ ਹੈਗਾ ਸੋ 4 ਗੁਣਾ 4 16 16 ਏਕਮ 16 ਇੱਥੇ 16 ਆ ਗਿਆ 3 ਏਕਮ 3 ਏਕਮ 3 ਸੋ 3 16 ਬਟਾ 3 ਸਾਡਾ ਆ ਗਿਆ ਜਵਾਬ। ਅਗਲਾ ਆ ਗਿਆ ਬੱਚਿਓ ਹੁਣ 9 ਗੁਣਾ ਘਟਾ 15 ਗੁਣਾ 18 ਅਤੇ ਬਟਾ 10 ਗੁਣਾ 27 ਗੁਣਾ 5। ਹੁਣ ਦੇਖੀਏ ਬੱਚਿਓ 9 ਏਕਮ 9 ਇੱਥੇ 1 ਆ ਗਿਆ ਅਤੇ 9 3 27 ਇੱਥੇ 3 ਆ ਗਿਆ। ਠੀਕ ਹੈ ਫਿਰ ਆ ਗਿਆ ਬੱਚਿਓ ਇਹ ਇੱਥੇ 2 5 10 ਇੱਥੇ 5 ਆ ਗਿਆ ਅਤੇ 2 ਨੀਮ 18। ਫਿਰ ਇਹ ਦੇਖੀ 5 ਏਕਮ 5 ਇੱਥੇ ਅਤੇ 5 3 15 ਇੱਥੇ ਘਟਾ 3 ਆ ਗਿਆ। ਸੋ ਬੱਚਿਓ ਹੁਣ 3 ਦੇ ਨਾਲ ਇਹ 3 ਵੀ ਕੱਟਿਆ ਗਿਆ ਇੱਕ ਇੱਕ ਤੇ ਗਿਆ ਅਤੇ 3 ਦੇ ਨਾਲ ਇਹ 3 ਕੱਟਿਆ ਗਿਆ ਸੋ ਘਟਾ 1 ਗੁਣਾ ਘਟਾ 1 ਬਟਾ ਇੱਥੇ 1 ਆ ਗਿਆ। ਹੁਣ ਬੱਚਿਓ 9 ਏਕਮ 9 ਅਤੇ 1 ਘਟਾ ਦਾ ਨਿਸ਼ਾਨ ਇੱਕ ਹੈਗਾ ਸੋ ਇਹ ਬਣ ਗਿਆ ਘਟਾ 9 ਬਟਾ 5 ਸਾਡਾ ਜਵਾਬ ਆ ਗਿਆ। ਸੋ ਤੁਸੀਂ ਦੇਖਿਆ ਹੋਣਾ ਬੱਚੋ ਆਪਣੇ ਆਪ ਸਵਾਲ ਕਿ ਜਿਹੜੇ ਗੁਣਾ ਕਰਨੇ ਨੇ ਪਰਿਮੇਯ ਸੰਖਿਆਵਾਂ ਨੂੰ ਇਹ ਪਰਿਮੇਯ ਸੰਖਿਆ ਨੂੰ ਜੋੜਨ ਨਾਲੋਂ ਅਤੇ ਘਟਾਉਣ ਨਾਲੋਂ ਕਿਤੇ ਸੌਖਾ ਹੈ। ਬਸ ਇਹ ਗੱਲ ਦਾ ਖਿਆਲ ਰੱਖਣਾ ਜੇ ਘਟਾ ਦਾ ਨਿਸ਼ਾਨ 2 ਵਾਰ 4 ਵਾਰ 6 ਵਾਰ ਆ ਰਿਹਾ ਅਤੇ ਉਹ ਜਮ੍ਹਾਂ ਹੋ ਜਾਏਗਾ ਅਤੇ ਜੇ ਘਟਾ ਦਾ ਨਿਸ਼ਾਨ 1 ਵਾਰ 3 ਵਾਰ 5 ਵਾਰ 7 ਵਾਰ ਆ ਰਿਹਾ ਅਤੇ ਗੁਣਨ ਫਲ ਦੇ ਵਿੱਚ ਘਟਾ ਦਾ ਨਿਸ਼ਾਨ ਕਾਇਮ ਰਹੇਗਾ। ਫਿਰ ਆ ਗਿਆ ਬੱਚਿਓ ਐਕਸ ਜਾਂਚ ਕਰੋ ਐਕਸ ਗੁਣਾ ਵਾਈ ਬਰਾਬਰ ਵਾਈ ਗੁਣਾ ਐਕਸ। ਇਹ ਬੱਚੋ ਕੀ ਹੈ ਇਹਨੂੰ ਅਸੀਂ ਕਹਿੰਦੇ ਹਾਂ ਗੁਣਾ ਦਾ ਕ੍ਰਮ ਵਟਾਂਦਰਾ ਗੁਣ ਪਰਿਮੇਯ ਸੰਖਿਆਵਾਂ ਦਾ। ਅਰਥਾਤ ਪਰਿਮੇਯ ਸੰਖਿਆਵਾਂ ਨੂੰ ਗੁਣਾ ਕਰਨ ਲੱਗੇ ਇਸ ਗੱਲ ਦਾ ਕੋਈ ਫਰਕ ਨਹੀਂ ਪੈਂਦਾ ਕਿਹੜੀ ਸੰਖਿਆ ਪਹਿਲਾਂ ਲਿਖੀ ਹੈ ਅਤੇ ਕਿਹੜੀ ਬਾਅਦ ਚੋਂ ਲਿਖੀ ਹੈ। ਜਿਵੇਂ ਮੈਂ ਕਹਾਂ 7 ਗੁਣਾ 6 42 ਅਤੇ 6 ਗੁਣਾ 7 ਵੀ 42। ਠੀਕ ਹੈ ਨਾ ਸੋ ਜਿਵੇਂ ਜਮ੍ਹਾਂ ਦੇ ਵਿੱਚ ਸੀਗਾ 7 ਜਮ੍ਹਾਂ 6 13 ਅਤੇ 6 ਜਮ੍ਹਾਂ 7 ਵੀ 13 ਇੱਦਾਂ ਹੀ ਗੁਣਾਂ ਦੇ ਵਿੱਚ ਹੁੰਦਾ ਹੈ ਅਤੇ ਅਸੀਂ ਉਹਨੂੰ ਕਹਿੰਦੇ ਹਾਂ ਪਰਿਮੇਯ ਸੰਖਿਆਵਾਂ ਦੇ ਲਈ ਗੁਣਨ ਕਰਮ ਵਟਾਂਦਰਾ ਯੋਗ ਹੈ। ਸੋ ਬੱਚੋ 4 ਭਾਗਾਂ ਦੇ ਰਾਹੀਂ ਅਸੀਂ ਇਸ ਗੱਲ ਦੀ ਪੁਸ਼ਟੀ ਕਰਾਂਗੇ ਇਸ ਗੱਲ ਦੀ ਜਾਂਚ ਕਰਾਂਗੇ। ਇਹ ਦੇਖੋ ਪਹਿਲਾ ਹੈ ਬੱਚੋ ਐਕਸ ਬਰਾਬਰ ਘਟਾ 5 ਬਟਾ 7 ਅਤੇ ਵਾਈ ਬਰਾਬਰ 9 ਬਟਾ 13। ਸੋ ਪਹਿਲਾਂ ਅਸੀਂ ਐਕਸ ਗੁਣਾ ਵਾਈ ਪਹਿਲਾਂ ਐਕਸ ਲਿਖ ਲਿਆ ਘਟਾ 5 ਬਟਾ 7 ਗੁਣਾ 9 ਬਟਾ 13। ਸੋ ਇਹਦਾ ਮਤਲਬ ਕੀ ਹੈ ਘਟਾ 5 ਗੁਣਾ 9 ਅਤੇ 7 ਗੁਣਾ 13। 9 5 45 ਘਟਾ ਦਾ ਨਿਸ਼ਾਨ ਇੱਕ ਹੈਗਾ ਸੋ ਇੱਕ ਇੱਥੇ ਘਟਾ ਆਏਗਾ ਘਟਾ 45 ਬਟਾ 91 13 7 91। ਅਤੇ ਜੇ 9 ਬਟਾ 13 ਪਹਿਲਾਂ ਲਿਖ ਲਿਆ ਜਾਵੇ ਅਤੇ ਗੁਣਾ ਘਟਾ 5 ਬਟਾ 7 ਕੀਤਾ ਜਾਵੇ ਤਾਂ ਬਣ ਜਾਏ 9 ਗੁਣਾ ਘਟਾ 5 13 ਗੁਣਾ 7। ਹੁਣ 7 ਗੁਣਾ 13 ਵੀ 91 ਹੁੰਦਾ ਅਤੇ 13 ਗੁਣਾ 7 ਵੀ 91 ਹੁੰਦਾ। 5 ਗੁਣਾ 9 ਵੀ 45 ਹੁੰਦਾ ਅਤੇ 9 ਗੁਣਾ 5 ਵੀ 45 ਹੁੰਦਾ। ਸੋ ਇਹ ਘਟਾ 45 ਬਟਾ 91। ਇਹਨੂੰ ਨੰਬਰ 1 ਦਿੱਤਾ ਇਹਨੂੰ ਨੰਬਰ 2 ਦਿੱਤਾ ਅਤੇ 1 ਅਤੇ 2 ਤੋਂ ਸਪਸ਼ਟ ਹੈ ਕਿ ਐਕਸ ਗੁਣਾ ਵਾਈ ਬਰਾਬਰ ਵਾਈ ਗੁਣਾ ਐਕਸ। ਅਰਥਾਤ ਜੇ ਸੱਜੇ ਪਾਸੇ ਬਰਾਬਰ ਨੇ ਤਾਂ ਖੱਬੇ ਪਾਸੇ ਵੀ ਬਰਾਬਰ ਹੋ ਗਏ। ਭਾਵ ਪਰਿਮੇਯ ਸੰਖਿਆਵਾਂ ਲਈ ਗੁਣਨ ਕਰਮ ਵਟਾਂਦਰਾ ਯੋਗ ਹੈ। ਸ਼ਬਦਾਂ ਦੇ ਵਿੱਚ ਤੁਸੀਂ ਉਹਨਾਂ ਨੇ ਕਿਹਾ ਨਹੀਂ ਪਰ ਮੈਂ ਆਪਣੇ ਨੂੰ ਲਿਖ ਦਿੱਤਾ ਹੈ ਤਾਂ ਕਿ ਤੁਹਾਨੂੰ ਗੱਲ ਪੂਰਨ ਤੌਰ 'ਤੇ ਚੰਗੀ ਤਰ੍ਹਾਂ ਸਮਝ ਆ ਜਾਵੇ। ਅੱਗੇ ਦੇਖੀਏ ਅਗਲਾ ਬੱਚਿਓ 3 ਬਟਾ ਹੁਣ 10 ਐਕਸ ਅਤੇ ਘਟਾ 15 ਬਟਾ 8। ਸੋ 3 ਬਟਾ 10 ਗੁਣਾ 15 ਬਟਾ 8। ਹੁਣ ਤੁਸੀਂ ਦੇਖਦੇ ਬੱਚੇ 5 ਦੁਣੀ 10 ਅਤੇ 5 ਤੀਏ 15। 10 ਔਰ 5 10 ਔਰ 15 5 5 ਨਾਲ ਕੱਟਦੇ ਨੇ ਸੋ ਇਹ ਬਣੇ 3 ਗੁਣਾ ਘਟਾ 3 ਅਤੇ ਬਟਾ 2 ਗੁਣਾ 8। ਠੀਕ ਹੈ ਸੋ 3 ਤੀਆ 9 ਘਟਾ 9 ਅਤੇ 2 8 16 ਘਟਾ 9 ਬਟਾ 16। ਅਤੇ ਜੇ ਘਟਾ 15 ਬਟਾ 8 ਪਹਿਲਾਂ ਲਿਖੀ ਹੈ ਗੁਣਾ 3 ਬਟਾ 10 ਬਾਅਦ ਚੋਂ ਲਿਖੀਏ ਫਿਰ ਵੀ ਉਹੀ ਗੱਲ ਹੈ 5 ਦੁਣੀ 10 ਅਤੇ 5 ਤੀਏ 15। ਸੋ ਘਟਾ 3 ਗੁਣਾ 3 ਅਤੇ 8 ਗੁਣਾ 2 2 8 16 ਵੀ ਹੁੰਦਾ ਅਤੇ 8 ਦੁਣੀ 16 ਵੀ ਹੁੰਦਾ। ਸੋ 3 ਤੀਆ 9 ਤਾਂ ਹੁੰਦਾ ਹੀ ਹੈ ਸੋ 3 ਘਟਾ 9 ਬਟਾ 16 ਹੁਣ ਵੀ ਉਹੀ ਚੀਜ਼ ਆਈ। ਸੋ 1 ਅਤੇ 2 ਤੋਂ ਸਪਸ਼ਟ ਹੈ ਕਿ ਇਹ ਗੱਲ ਉਹੀ ਦੁਹਰਾ ਦੇਣੀ ਹੈ। ਤੀਜਾ ਭਾਗ ਦੇਖੀਏ ਤੀਜਾ ਭਾਗ ਹੈ ਐਕਸ ਹੈਗਾ ਘਟਾ 7 ਬਟਾ 8 ਵਾਈ ਹੈਗਾ ਘਟਾ 4 ਬਟਾ 9। ਸੋ ਘਟਾ 4 7 ਬਟਾ 8 ਗੁਣਾ ਘਟਾ 4 ਬਟਾ 9 ਅਤੇ 4 ਏਕਮ 4 ਅਤੇ 4 ਦੁਣੀ 8 ਸੋ ਇਹ ਬਣ ਗਿਆ ਘਟਾ 7 ਗੁਣਾ ਘਟਾ 1 2 ਗੁਣਾ 9 ਇੱਥੇ 4 ਦੁਣੀ 8 8 ਦੀ 2 ਆ ਗਿਆ ਸੋ 9 ਦੁਣੀ 18 ਅਤੇ 7 ਘਟਾ 7 ਗੁਣਾ ਘਟਾ 1 ਕਿੰਨਾ ਹੋ ਜਾਏਗਾ ਜਮ੍ਹਾਂ 7 ਹੋ ਜਾਏਗਾ ਕਿਉਂਕਿ ਘਟਾ 2 ਵਾਰੀ ਆਇਆ ਤੋ ਗੁਣਾ ਹੋ ਕੇ ਜਮ੍ਹਾਂ ਹੋ ਜਾਏਗਾ 7 ਏਕਮ 7 7 ਬਟਾ 18। ਸੋ ਜੋ ਇੱਦਾਂ ਕਰੀਏ ਘਟਾ 4 ਬਟਾ 9 ਗੁਣਾ ਘਟਾ 7 ਬਟਾ 8 ਅਤੇ ਫਿਰ ਇਹ ਇੱਦਾਂ ਹੀ ਹੋਏਗਾ 4 ਏਕਮ 4 ਘਟਾ 1 ਕਿੱਥੇ ਆ ਜਾਏਗਾ
ਤੇ 4 ਦੁਨੀਆ 8 ਤੇ 2 ਆ ਜਾਏਗਾ ਸੋ ਘਟਾ 1 ਗੁਣਾ ਘਟਾ 7 9 ਗੁਣਾ 2 2 ਨੀਮ ਵੀ 18 ਹੁੰਦਾ ਹੈ 9 ਦੁਨੀ ਵੀ 18 ਹੁੰਦਾ ਹੈ ਸੋ ਘਟਾ 1 ਗੁਣਾ ਘਟਾ 7 7 ਬਰਾਬਰ ਹੋ ਗਿਆ ਧਨਾਤਮਕ ਤੇ ਬਟਾ 18 ਤੇ ਅਸੀਂ 1 ਤੇ 2 ਤੋਂ ਦੇਖਦੇ ਹਾਂ ਬਰਾਬਰ ਨੇ ਸੋ ਇਹ ਗੱਲ ਇੱਥੇ ਲਿਖ ਕੇ ਇਹ ਗੱਲ ਦੁਹਰਾ ਦੇਣੀ ਹੈ ਆਓ ਹੁਣ ਆਖਰੀ ਭਾਗ ਦੇਖੀਏ ਆਖਰੀ ਭਾਗ ਹੈ x ਬਟਾ 5 ਤੇ y ਬਟਾ ਘਟਾ 9 ਬਟਾ 10 ਜਦੋਂ ਬੱਚੋ ਸੰਖਿਆ ਪੂਰਨ ਰੂਪ ਵਿੱਚ ਹੋਵੇ ਤੇ ਪਰਿਮੇਯ ਸੰਖਿਆ ਨੂੰ ਨਜਿੱਠਣਾ ਹੋਵੇ ਤੇ ਪੂਰਨ ਸੰਖਿਆ ਨੂੰ ਕੀ ਸੰਪੂਰਨ ਸੰਖਿਆ ਨੂੰ ਕੀ ਕਰੀਦਾ ਹੈ ਸੰਪੂਰਨ ਸੰਖਿਆ ਬਟਾ 1 ਕਰ ਲਈਦਾ ਉਹਨਾਂ ਕੰਮ ਸੌਖਾ ਹੋ ਜਾਂਦਾ ਹੈ ਸੋ x ਗੁਣਾ y ਬਰਾਬਰ 5 ਬਟਾ 1 ਗੁਣਾ ਘਟਾ 9 ਬਟਾ 10 ਸੋ ਇਹ ਕੀ ਬਣੇ 5 ਕੰਮ 5 ਤੇ 5 ਦੂਣੀ 10 ਇੱਥੇ 10 ਦੀ ਜਗ੍ਹਾ 2 ਆ ਜਾਏਗਾ 5 ਦੀ ਜਗ੍ਹਾ 1 ਆ ਜਾਏਗਾ ਸੋ 1 ਗੁਣਾ ਘਟਾ 9 ਬਟਾ 1 ਗੁਣਾ 2 ਅਰਥਾਤ ਘਟਾ 9 ਬਟਾ 2 ਇਹਨੂੰ ਨੰਬਰ 1 ਦਿੱਤਾ ਤੇ ਇਸੇ ਤਰ੍ਹਾਂ ਘਟਾ 9 ਬਟਾ 10 ਗੁਣਾ 5 ਬਟਾ 1 ਕਰੀਏ ਤੇ 5 ਕੰਮ 5 ਤੇ 5 ਦੂਣੀ 10 ਸੋ ਘਟਾ 9 ਗੁਣਾ 1 ਬਟਾ 2 ਗੁਣਾ 1 ਜੋ ਕਿ ਘਟਾ 9 ਬਟਾ 2 ਦੇ ਹੀ ਬਰਾਬਰ ਹੈ ਸੋ 1 ਅਤੇ 2 ਤੋਂ ਸਪਸ਼ਟ ਹੈ ਕਿ x / y / y / x ਭਾਵ ਪਰਿਮੇਯ ਸੰਖਿਆਵਾਂ ਲਈ ਗੁਣਨ ਕਰਮ ਵਟਾਂਦਰਾ ਯੋਗ ਹੈ ਸੋ ਐਸੀ ਕਰੇ ਵਿਦਿਆਰਥੀਓ ਅਭਿਆਸ ਨੰਬਰ 1.3 ਦੇ ਪਹਿਲੇ 2 ਸਵਾਲ ਤੁਸੀਂ ਇਸੇ ਤਰ੍ਹਾਂ ਨੇਮ ਨਾਲ ਉਤਸ਼ਾਹ ਨਾਲ ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।